इस तरह है कि मैं अपनी कॉन्स्टिट्यूएंसी च आया अपने उन्हां ऐह लंबरदारा सूबेदारा दे कोल आया जिन्होंने हमेशा मैनू नवाजिया। पांच इलेक्शन जिताते, चार बार एमपी बनाता। उत्थे आके मैनू ऐ लगता मैं अपने घर आया। दो कमीजा च आया सी अमृतसर, मैं 36 साल पटियाले वाले घर चो निकलिया नहीं, लेकिन जदों दा इत्थे आया इस गुरु दे दर दा नौकर बन के रहा। इक्को ही आस उम्मीद दे नाल राजनीति दे विच हर कदम अगे रखिया कि मेरे किसी भी काज दे नाल मेरी कॉन्स्टिट्यूएंसी और श्री अमृतसर साहब दे लोकां दा जिहड़ा विश्वास है एक राजनेता दे उत्ते या एक पॉलिटिशन दे उत्ते वह कदे टुटे ना, यही मेरा मकसद है। और इस मकसद दे लई अज मैं उत्थे खड़ा, उस कगार दे उत्ते खड़ा जिथे बेभरोसगी तो वापस, वादा खिलाफी तो वापस, किरदार दे उत्ते किसी एजेंडे दे उत्ते और किसी दी जबान दे उत्ते भरोसा करके पंजाब दे लोग गुमराह होके नहीं, शुरलियां नाल नहीं, लॉलीपॉपां नाल नहीं, लेकिन एक योजना बंद नीतिबद्ध तरीके दे नाल पंजाब दी उसारी नूं वोटां पा सकन, अपने भविख नूं वोटां पा सकन, बाहर जांदे बच्चों नूं रोकण दे लई साडी अगली जनरेशन दे लई वोटां पा सकन। ये इलेक्शन इन्ना इंपॉर्टेंट है, इन्ना ज़्यादा इहदा महत्व है कि असीं उस कगार दे उत्ते खड़े हाँ जिथे 1,40,000 करोड़ रुपये के खर्चियां चों साडा बजट जिहड़ा है साडे कोल सिर्फ 15,000 ही बचता है। तो जे इस तरीके दे नाल इस पुठी राह दे उत्ते तुरे 1 साल भी होर कढ़िया तो वह भी नहीं बचना, अगे देखण दी लोड़ है। वो 5 साल किस तरह सरकार चलेगी उन्हूं देखण दी लोड़ है। झूठे वादियां नालों एक एजेंडा, एक रोडमैप पंजाब दे रिवाइवल दा वो देण दी लोड़ है और लोकां नूं बड़े सजग हो के सतर्क हो के वोटां पाण दी लोड़ है। मैं कोई प्रेस कॉन्फ्रेंस नहीं सी रखी, मैं तो घुली दे ऑफिस आया सी, पर हुण तुसीं सारयां ने जदों घेर ही लिया तो मैं वो गल्लां करूँगा जिहड़ियां वाजिब ने। किसी के उकसान ते गालां कढ़न नाल चैलेंज मैं आ गया, मैं चलिया गया, मैं फलाना, मैं टमकाना, कुछ नहीं होना। जिन्हां लोकां नूं मौके मिले उन्हां गवाए तदे वो लए। और यह भी बड़ा क्लीयर है कि जिहड़ा उपर बैठा मुख अदाकार सत्ता दे गलियारां दे विच सब तो वड्डा मुख्यमंत्री उहदे कोल एबसोल्यूट पावर है, सेंट्रलाइज्ड पावर है। और आने वाले समय दे विच लोकां नूं यह निश्चा करना पऊगा कि उन्हां नूं भरोसा की दे ते है। मैं पंजाब मॉडल द्वारा पंजाब दे किस्मत दे उत्ते लगे ताले खोलना चाहना। शुरुआत गरीब मजदूर तो ते साडे रब वर्गे किसानां तो करना चाहना और एक ऐसा मॉडल पेश करना चाहना कि पंजाब दी जिहड़ी बेभरोसगी है पॉलिटिशियंस तो वो किसी योजना किसी नीतिबद्ध बजटरी एलोकेशन दे नाल। देखो जो मैं कौन हूं ना भाई मैं कौन हूं ना तो भाई ट्वीट तो मैं अज का थोड़ा ना करदा, 5 साल का करदा। देखो कुछ तो लोग कहेंगे, लोगों का काम है कहना, छोड़ो बेकार की बात। सिद्धू साहब जो विक्रम जीती दे पर्चा आया उसे किस तरह आप जिस तरह तुसी देखते हो मित्रों जिस तरह ट्वीट किया कि 6 साल जो नहीं हुआ साडी सरकार ने कर दिया, तुहाडे ट्वीट दी गल कर रहे हां मैं भी ओदी गल कर रहा। सवाल यह है कि मैं कोई भी कानूनी कार्रवाई होवे जिन्होंने करनी है वो देखा, लेकिन मैं जिन्ना को फैसिलिटेट कर सकता, जिन्ना कवास चुक सकता, जड़े लोग अज उस कगार ते कि उन्होंने भरोसा ही नहीं रह गया
देखो 900 चूहे खा के बिल्ली चले हज नू लोग सब समझ दिए लोगों ने आगे आगे देखो राणा जी जी है कि राणा जी साहब ने कहा चन्नी साहब तो सड़क में ज्यादा है ये भी होती है हां जी इनके बादल परिवार के पीछे भी है बीजेपी वालों का कोई ध्यान नहीं है मीटिंग से ना बादल परिवार को मिलाना देखो मेरी एक गल सुनो 15 सीटों के उत्ते बादल परिवार को अजे तक लियाए नहीं पंजाब के लोग लियाए जदों घर के दरवाजे तोड़ तोड़ के निकलते सीगे ये अंदर लुकते सीगे वह भी पंजाब के लोगों ने किया जुत्तियां पंजाब के लोगों ने भराइया समझ नहीं गोहे पंजाब के लोगों ने पंजाब के लोगों को की नहीं पता जड़ा पंथ जिदे नाम के उत्ते सर्वोच्च पंथ जिदे नाम के उत्ते राज कीता उसे पंथ ने अगे खड़े होकर किसी होर ने थोड़ा विरोध किया छुरलियां छड़ता उन्होंने थले लाया मैं कहना लोकतंत्र दे विच तैनू नहीं रोकिया उन्हूं नहीं रोकिया मैं कहा कोई किसे बारे भी कुछ कहे जरूरी है कि मैं जवाब दिया मैं क्या तुसी होर जोर जोर दी इक टेप भर के इत्थे छड्ड जाओ जरूरी है मैं जवाब देंगा दूजी गल जिन्हें जवाब देना उन्हें देता दूजी गल ये कि मैं कोई जरूरी नहीं है कि मेरे बारे हजारों लोग बोलते हैं लखां लोग प्यार करते हैं करोड़ा तो मैं मतलब दोनों नूं स्वीकार करता लोकतंत्र हाँ जी नहीं मैं जिहड़ा बाइबल कलां की गल जिहड़ी अज कीती है वो ये कीती है कि असल नौकरी ये लोग डिजर्व करते कि मिनिस्टर का मुंडा नहीं कतार दे विच अगे खड़ोता प्रिविलेज बंदा नहीं जे तरस के आधार के उत्ते नौकरी देनी है तो यह जे लोगों को नौकरी दो क्यों नहीं दिती तुसी गरीब नूं जड़ा बंदा गुरु दे लई लड़दा रहा गुरु दे इंसाफ दे लई लड़दा रहा और उदों जख्मी होया 2 साल मंजे ते पिया रहा कि वह नौकरी नहीं डिजर्व करता या कि मंत्रियों के मुंडे ही डिजर्व करते हैं MLA के मुंडे ही डिजर्व करते हैं ये पूछना गलत है पूछूंगा चंगी गल है लावे प्रूफ होना चाहिए राणा गुरजीत गल दोहराई है कि जिन्हें भी बेअदबी करवाई है कुछ ना रहे कहते मैं गल पहला भी कह चुका इस चीज नूं तुसीं कितना देखदे हो कख रहा नहीं केजरीवाल ने भी कहा सी साडे वाला भी कह गया सी 26 लाख नौकरी लई 1 साल दा तुसी ओवरऑल जे तुसी देखो 30,000 93,000 करोड़ रुपया चाहिए मेरी एक गल सुनो देखो मैं बार बार कहना सारा पंजाब सड़कों के उत्ते है मैं हरेक नूं कहना सब तो पहली आवाज़ मैं ETT टीचरां लई चुकी डाक्टरां लई चुकी कच्चे मुलाजमां लई चुकी दा हल मैं तुहानूं 200 बार दस चुकिया कि 1,000 करोड़ रुपया चाहिए भाई सारे टीचर वापस घर भेजण 1,000 करोड़ तो 5,000 करोड़ रुपया टोटल सरपलस मनी जिहड़ी पंजाब सरकार नूं चाहिए है जिन्ने भी धरने दे रहे हैं उन्होंने वापस भेजने लिए 25,000 करोड़ की चोरी है वध 25,000 करोड़ तो वध ही चोरी है मतलब 25,000 करोड़ तो जे तुसी चाहो ना दारू की खपत मैं दारू के हक च नहीं मैं हमेशा कहना दारू की खपत डबल है पंजाब ते डबल होने के बावजूद दारू की खपत डबल होने के बावजूद साड़ी इनकम 4,000 करोड़ है तमिलनाडु 35,000 करोड़ कमाता 30,000 करोड़ का फर्क इतनी है ते 2-2.5 हज़ार करोड़ रुपया रेते चो अज तेलंगाना 5 साल 4 साल 3,000 करोड़ रुपया कमा गया समझ दो मेरी गल तो जिहड़ा केजरीवाल ये कहिंदा है भाई जी 20,000 करोड़ रुपये कमाने कमाऊंगा मैं रेते चो मैं कहना एक स्टेट दस दे मैनू जिहड़ा 2,000 भी कमाउंदा होवे डिबेट तो भज गया भाई दसो तू कहना भगवंत नाल कर भगवंत मुख्यमंत्री है दिल्ली का भगवंत ने दिते कॉन्ट्रैक्ट दीप मल्होत्रे ब्लैकलिस्टेड MLA बादलों के भगवंत ने 8 लाख नौकरियां कही दिखाई 440 हैं भी मैं करे कोई तो बहस करे कोई क्यों बई प्रधान प्रधान के फिर प्रधान की फोटो लानी सी तू फोटो तो तू आप ले आई एक मौका केजरीवाल को क्यों बई दिल्लियों चलू सरकार है क्यों बई तो पिछली बारी भी यही सी मैं उदो कहता भी बरात खड़ी है लड़ दिखाओ
ਮੈਨੂੰ ਕਹਿੰਦਾ ਸੀ ਡਿਪਟੀ ਸੀਐਮ ਮੈਂ ਉਹ ਕਿਹਦਾ ਹਾਂ ਕਿਹਦਾ ਬਣਨਾ ਹੈ ਪਰ ਇਹਦਾ ਸੁਖਬੀਰ ਦਾ ਚੈਲੰਜ ਕਬੂਲ ਫਿਰ ਉਹ ਕਹਿ ਰਿਹਾ ਮੇਰਾ ਇਹ ਚੈਲੰਜ ਕਬੂਲ ਤੁਹਾਡਾ ਜਿਹੜਾ ਪੱਤੇ ਦਿੱਤਾ ਖਾਸ ਕਰਕੇ ਤੁਹਾਡੇ ਵਾਲੇ ਵੇਖੋ ਮੇਰੀ ਗੱਲ ਨੂੰ ਸੁਣੋ ਕੋਈ ਧੂੜ ਚ ਟੱਟੂ ਉਡਾਈ ਜਵੇ ਉਡਾਈ ਜਵੇ ਮੈਂ ਜਿਹੜੀ ਗੱਲ ਕਰਨੀ ਹੁੰਦੀ ਹੈ ਮੈਂ ਠੋਕ ਕੇ ਕਰਦਾ ਔਰ ਫਿਰ ਉਹਦਾ ਜਵਾਬ ਦਿੰਦਾ ਮੈਂ ਉਹਨੂੰ ਕਿਹਾ ਨਾ ਪੁੱਛਦਾ ਕਿ ਜਦੋਂ ਇਲੈਕਸ਼ਨ ਕੋਲ ਆਉਂਦਾ ਉਦੋਂ ਹੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਇਹ ਸਭ ਤੋਂ ਇੰਪੋਰਟੈਂਟ ਗੱਲ ਮੈਂ ਕਹਿਣ ਲੱਗਿਆ ਅਗਰ ਇਸ ਗੱਲ ਨੂੰ ਤੁਸੀਂ ਹਾਈਲਾਈਟ ਕਰੋਗੇ ਤਾਂ ਬਹੁਤ ਵਧੀਆ ਕਈ ਵਾਰ ਇਹ ਹੁੰਦਾ ਕਿ ਜਾਣ ਬੁੱਝ ਕੇ ਜਦੋਂ ਇਲੈਕਸ਼ਨ ਆਉਂਦੀ ਹੈ ਨਾ ਸਹਿਮ ਫੈਲਾਇਆ ਜਾਂਦਾ ਉਹ ਸਹਿਮ ਇੱਕ ਪਰਟੀਕੁਲਰ ਸ਼ਹਿਰੀ ਕਮਿਊਨਿਟੀ ਦੇ ਵਾਸਤੇ ਹੈ ਵੀ ਉਹ ਸਹਿਮ ਜਾਣ ਔਰ ਫਿਰ ਪੋਲਰਾਈਜੇਸ਼ਨ ਹੋ ਜਾਵੇ ਇਹੋ ਜਿਹਾ ਕੁਛ ਨਹੀਂ ਹੈ ਪੰਜਾਬ ਇਕੱਠਾ ਹੈ ਪੰਜਾਬ ਗੁਰੂਆਂ ਦੀ ਵਿਚਾਰਧਾਰਾ ਨਾਲ ਬੰਨਿਆ ਹੋਇਆ ਪੰਜਾਬ ਹਿੰਦੂ ਸਿੱਖ ਮੁਸਲਮਾਨ ਈਸਾਈ ਸਭ ਇਕੱਠੇ ਨੇ ਇਹ ਪਹਿਲਾਂ ਵੀ ਜਿਨ੍ਹਾਂ ਨੇ ਖਤਾ ਖਾਧੀ 50 ਸੀਟਾਂ ਤੋਂ 15-18 ਤੇ ਆਏ ਉਹਨਾਂ ਨੇ ਆਹੀ ਕੁਛ ਕੀਤਾ ਸੀ ਇਹੀ ਕੁਕਰਮ ਉਹਨਾਂ ਦਾ ਨਾਸ਼ ਕਰ ਗਏ ਇਸ ਕਰਕੇ ਜਿਹੜੇ ਹੁਣ ਵੀ ਇਹ ਕੋਸ਼ਿਸ਼ਾਂ ਕਰ ਰਹੇ ਆ ਵੋਟ ਬੈਂਕ ਦੀ ਰਾਜਨੀਤੀ ਦੇ ਲਈ ਜ਼ਾਤ ਪਾਤ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਵੰਡਣਾ ਉਹਨਾਂ ਨੂੰ ਮੂੰਹ ਦੀ ਖਾਣੀ ਪਏਗੀ ਕਿਉਂਕਿ ਪੰਜਾਬ ਪੰਜਾਬੀਅਤ ਨੂੰ ਨਹੀਂ ਛੱਡੇਗਾ ਪੰਜਾਬ ਆਪਸੀ ਭਾਈਚਾਰੇ ਨੂੰ ਨਹੀਂ ਛੱਡੇਗਾ ਪੰਜਾਬ ਆਪਸੀ ਸਾਂਝ ਨੂੰ ਨਹੀਂ ਛੱਡੇਗਾ ਆਪਸੀ ਪਿਆਰ ਨੂੰ ਨਹੀਂ ਛੱਡੇਗਾ ਇਸੇ ਕਰਕੇ ਜਦੋਂ ਵੀ ਕੋਈ ਪੋਲਰਾਈਜੇਸ਼ਨ ਦੀ ਗੱਲ ਆਉਂਦੀ ਹੈ ਦੇਸ਼ 'ਚੋਂ ਪੰਜਾਬ ਪੁੱਠਾ ਚੱਲਦਾ ਸਾਈ ਮੀਆਂ ਮੀਰ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਚੌ ਵਰਨਾਂ ਨੂੰ ਖੁੱਲ੍ਹੇ ਦਰਵਾਜ਼ੇ ਨੇ ਕਿਸੇ ਨੂੰ ਕੋਈ ਰੋਕ ਟੋਕ ਨਹੀਂ ਕੋਈ ਧਰਮ ਨਹੀਂ ਕੋਈ ਜ਼ਾਤ ਨਹੀਂ ਕੋਈ ਪਾਤ ਨਹੀਂ ਕੋਈ ਊਂਚ ਨਹੀਂ ਕੋਈ ਨੀਚ ਨਹੀਂ ਇਹੀ ਅੱਜ ਪੰਜਾਬੀਅਤ ਅਸੀਂ ਉਸਾਰਨੀ ਹੈ ਇਸੇ ਪੰਜਾਬੀਅਤ ਦੇ ਨੂੰ ਸਾਧਨ ਬਣਾ ਕੇ ਅਸੀਂ ਇਲੈਕਸ਼ਨ ਲੜਨਾ ਬੜੇ ਲੋਕ ਨੇ ਜਿਹੜੇ ਭੰਗ ਕਰਨ ਦੇ ਲਈ ਪਹਿਲਾਂ ਹੀ ਮਹਾਰਾਜਾ ਰਣਜੀਤ ਸਿੰਘ ਦਾ ਸੂਬਾ ਸੂਬੀ ਬਣਾਤੀ ਕੱਟ ਕੱਟ ਕੇ ਵੱਢ ਵੱਢ ਕੇ ਟੁੱਕ ਟੁੱਕ ਕੇ ਲੱਖਾਂ ਨੇ ਜ਼ਿੰਦਗੀਆਂ ਗਵਾਈਆਂ ਬੇਆਬਰੂ ਹੋਏ ਠੀਕ ਹੈ ਦਾਦਿਆਂ ਪੜਦਾਦਿਆਂ ਤੱਕ ਉਹ ਕੌਹਲ ਤੱਕ ਭਰੇ ਨਹੀਂ ਲੇਕਿਨ ਅੱਜ ਮੇਰੀ ਇੱਕੋ ਹੀ ਬੇਨਤੀ ਹੈ ਕਿ ਪੰਜਾਬ ਨੂੰ ਵੋਟ ਪਾਈਓ ਸੋਚ ਸਮਝ ਕੇ ਵੋਟ ਪਾਈਓ ਮੈਂ ਤੁਹਾਡੇ ਰਾਹੀਂ ਪੰਜਾਬ ਨੂੰ ਸੁਨੇਹਾ ਦੇ ਰਿਹਾ ਗੁੰਮਰਾਹ ਹੋ ਕੇ ਵੋਟ ਨਾ ਪਾਇਓ ਮੁੱਦਿਆਂ ਦੀ ਰਾਜਨੀਤੀ ਤੋਂ ਭਟਕਣ ਨਾ ਦਈਓ ਇਹ ਮੁੱਦਿਆਂ ਦੀ ਰਾਜਨੀਤੀ ਤੋਂ ਭਟਕਾਉਂਦੇ ਆ ਸਵਾਲ ਦੋ ਹੀ ਨੇ ਪੰਜਾਬ ਕਿੱਦਾਂ ਉਭਰਨਾ ਕਿਹਨੇ ਉਭਾਰਨਾ ਅਤੇ ਕਿਵੇਂ ਉਭਾਰਨਾ ਸਭ ਤੋਂ ਇੰਪੋਰਟੈਂਟ ਸਵਾਲ ਹੈ ਕਿਵੇਂ ਉਭਾਰਨਾ ਕਿਸੇ ਨੂੰ ਰੋਡ ਮੈਪ ਦੇਣ ਦੀ ਗੱਲ ਸੁਣਦੇ ਹੋ ਤੁਸੀਂ ਕਿਸ ਫਿਰ ਚਲੋ ਮੈਂ ਜੇ ਦਿੰਦਾ ਹੋ ਸਕਦਾ ਨਹੀਂ ਨਾ ਤੇ ਤੇਰੇ ਕਹਿਣ ਤੇ ਪੈਣੀ ਹੈ ਨਾ ਕਿਸੇ ਦੇ ਕਹਿਣ ਤੇ ਪੈਣੀ ਹੈ ਲੇਕਿਨ ਜਵਾਬ ਇੰਨਾ ਹੀ ਹੈ ਕਿ ਕੋਈ ਕਿਤੇ ਜਾਵੇ ਨਾ ਜਾਵੇ ਫੈਸਲਾ ਲੋਕਾਂ ਨੇ ਕਰਨਾ ਔਰ ਲੋਕਾਂ ਨੂੰ ਇੱਕ ਏਜੰਡਾ ਚਾਹੀਦਾ ਲੋਲੀਪੋਪ ਨਹੀਂ ਚਾਹੀਦੇ ਲੋਕਾਂ ਨੂੰ ਮਤਲਬ ਜੇ ਕੋਈ ਕਹਿੰਦਾ ਵੀ ਤੂੰ ਇੱਥੇ ਆ ਕੇ ਸਾਡੇ ਟੀਚਰਾਂ ਨੂੰ ਝਾਂਸੇ ਦਿੰਦਾ ਉੱਥੇ 7,000 ਵੈਕੈਂਸੀ ਸੀ ਅੱਜ 19,000 ਵੈਕੈਂਸੀ ਹੈ ਕਿਉਂ ਹੈ ਅਤੇ ਤੂੰ 22,000 ਟੀਚਰ ਪੱਕੇ ਕਰਨ ਦੀ ਗੱਲ ਕਰਦਾ ਇੱਥੇ ਤੂੰ ਪੱਕੇ ਕਰਨ ਦੀ ਗੱਲ ਕਰਦਾ 22,000 ਟੀਚਰ 15-15 ਦਿਨ ਦੇ ਕੰਟਰੈਕਟ 'ਤੇ ਰੱਖੇ ਹੋਏ ਆ ਬੋਲ ਮੁੱਕਰ ਬੈਠਣਾ ਤਾਂ ਹੀ ਤਾਂ ਕਹਿੰਦਾ ਬਹਿਸ ਕਰ ਹੈਂ ਅਤੇ ਮੈਂ ਜਦੋਂ ਮੈਂ ਰੇਤ ਮਾਫੀਆ ਲਈ ਲੜਦਾ ਹੁੰਦਾ ਸੀ ਇਹ ਕਹਿੰਦਾ ਨਾ ਛੋਟੇ ਕਹਿੰਦਾ ਨਕਲੀ ਕੇਜਰੀਵਾਲ ਫਿਰਦੇ ਆ ਇੱਥੇ ਇਹ ਇਲਜ਼ਾਮ ਲਾਉਂਦਾ ਨਕਲੀ ਮੈਂ ਕਹਿੰਦਾ ਨਕਲੀ ਸਿੱਧੂ ਫਿਰਦੇ ਇੱਥੇ ਮੇਰੀ ਪੋਲਿਸੀ ਦੇਖਦੇ ਫੋਟੋ ਸਟੈਟ ਦੀ ਦੁਕਾਨ ਦੇ ਘਰ ਖਟ ਕਰਕੇ ਫਿਰ ਨਾਲ ਦੀ ਨਾਲ ਰੱਖ ਦਿੰਦੇ ਆ ਇਹਨੂੰ ਪਤਾ ਕੀ ਹੈ ਨਕਲ 'ਚ ਵੀ ਅਕਲ ਚਾਹੀਦੀ ਹੈ ਨਾ ਕੀ ਮਤਲਬ ਵੀ ਕਿੱਥੋਂ ਲਿਆਊਗਾ ਪੈਸੇ ਇਹਨੇ ਇਹ 12,000 ਕਰੋੜ ਹੀ ਦੱਸਦੇ ਪੰਜਾਬ 'ਚੋਂ ਕਿੱਥੋਂ ਲਿਆਊਗਾ ਜਿਹੜਾ ਅਨਾਊਂਸ ਕਰਕੇ ਗਿਆ ਅਤੇ ਇਹ ਦੱਸੇ ਇੱਕ ਵੀ ਸਿੱਖ ਇੱਕ ਵੀ ਪੰਜਾਬੀ ਇਹਦੀ ਕੈਬਨਿਟ 'ਚ ਹੈ ਇੱਕ ਇਹਦਾ SYL ਦੇ ਉੱਤੇ ਕੀ ਸਟੈਂਡ ਸੀ ਅਤੇ ਅੱਜ ਜਿਹਦੇ 'ਤੇ ਪਰਚਾ ਹੋਇਆ ਉਹਦੇ ਤਲਵੇ ਚੱਟੇ ਕਿ ਨਹੀਂ ਇਹਨੇ ਮਾਫ਼ੀ ਮੰਗੀ ਕਿ ਨਹੀਂ ਮੰਗੀ ਹੈਂ ਇਹਦਾ ਕੀ ਸਟੈਂਡ ਹੈ ਅਤੇ ਕੋੜ ਕਿੱਲਾ ਵੀ ਇਹਦੇ ਨਾਲ ਛੇਤੀ ਰੰਗ ਬਦਲਦਾ ਮੈਂ ਤੁਹਾਨੂੰ ਸੀਰੀਅਸਲੀ ਕਹਿ ਰਿਹਾ ਇਹ ਬੰਦਾ ਮਤਲਬ ਕਿਸੇ ਤਰੀਕੇ ਕਿਤੇ ਵੀ ਆ ਕੇ ਮੇਰੇ ਨਾਲ ਬੈਠੇ ਔਰ ਸਮਝਾਵੇ ਸਾਡੀ ਪਰਾਲੀ ਨੂੰ ਗਾਲਾਂ ਕੱਢੂ ਸਾਡੀ ਪਰਾਲੀ ਦਾ ਕੀ ਕਸੂਰ ਹੈ 6,000 ਬੱਸਾਂ ਚੱਲਦੀਆਂ ਸੀ ਸ਼ੀਲਾ ਜੀ ਵੇਲੇ ਅੱਜ 3,000 ਰਹਿ ਗਈਆਂ 45,00,000 ਸਵਾਰੀ ਸੀ ਅੱਜ 29,00,000 ਰਹਿ ਗਈ ਹਾਂਜੀ 3.5 ਫੇਜ਼ ਉਹਦੇ ਜਿਹੜੇ ਮੈਟਰੋ ਦੇ ਕੰਪਲੀਟ ਕੀਤੇ 4 ਨਹੀਂ ਹੋਏ ਪੂਰੇ 2 ਤੋਂ 23 ਗ੍ਰੀਨ ਕਵਰ ਲੈ ਕੇ ਗਈ ਸ਼ੀਲਾ ਜੀ ਬਿਜਲੀ ਦੀ ਚੋਰੀ ਬੰਦ ਕੀਤੀ ਫਾਇਦਾ ਇਹ ਘੱਟ ਗਿਆ 13 ਰੁਪਈਏ ਬਿਜਲੀ ਹੈ ਬਿਜਲੀ ਕਹਿੰਦਾ 13 ਰੁਪਈਏ ਬਿਜਲੀ ਦਿੰਦਾ ਇਹ ਇੰਡਸਟਰੀ ਨੂੰ ਅਸੀਂ 9 ਦਿੰਦੇ ਹਾਂ 9 ਤੋਂ ਵੀ 6 ਤੇ ਲਗਾਂਗੇ
ਇਹ ਕਿਹੜੀਆਂ ਗੱਲਾਂ ਕਰਦਾ? ਇੱਕ ਬੰਦੇ ਨੂੰ ਇਹਨੇ ਕਿਸਾਨ ਨੂੰ ਸਬਸਿਡੀ ਦਿੱਤੀ ਹੈ, ਅਸੀਂ 7,000 ਕਰੋੜ ਦਿੰਦੇ ਹਾਂ। ਨਾ ਤਾਂ ਬਿਜਲੀ ਬਣਾਉਂਦੇ ਆ ਅਤੇ ਨਾ ਬਿਜਲੀ ਵੇਚਦੇ, ਅਸੀਂ ਬਿਜਲੀ ਬਣਾਉਂਦੇ ਵੀ ਹਾਂ ਅਤੇ PSPSC ਦਿੰਦੀ ਵੀ ਆ, ਹਜ਼ਾਰਾਂ ਨੂੰ ਲੱਖਾਂ ਨੂੰ ਨੌਕਰੀ ਵੀ ਦਿੰਦੀ। ਅਤੇ ਮੇਰੀ ਇੱਕ ਗੱਲ ਨੂੰ ਸੁਣ, ਅਤੇ ਮਾਫੀਆ ਦੀਪ ਮਲਹੋਤਰਾ ਕੌਣ ਹੈ? ਤੂੰ ਤਾਂ ਕਹਿੰਦਾ ਸੀਗਾ ਵੀ ਸ਼ਰਾਬ, ਤਾਂ ਹੀ ਸ਼ਰਾਬ ਬਾਰੇ ਬੋਲਦਾ ਨਹੀਂ ਨਾ, ਕਿਉਂਕਿ ਸਾਰੀ ਅੱਟੀ ਸੱਟੀ ਕਰ ਲਈ ਚੱਡਿਆਂ ਨਾਲ, ਪੌਂਟੀ ਚੱਡੇ ਦੇ ਪਰਿਵਾਰ ਨਾਲ ਕਰ ਲਈ, ਤਾਂ ਹੀ ਤਾਂ ਬਹਿਸ ਕਰਨ ਆਉਂਦਾ ਨਹੀਂ, ਤਾਂ ਹੀ ਤਾਂ ਕਹਿੰਦਾ ਸ਼ਿੱਦੂ ਸ਼ਾਹ ਬਹੁਤ ਅੱਛਾ ਕੰਮ ਕਰ ਰਹੇ, ਕਹਿੰਦਾ ਕਿ ਨਹੀਂ ਕਹਿੰਦਾ, ਕਹਿੰਦਾ ਨਾ ਮੇਰੀ ਤਰੀਫ ਕਰਕੇ ਗਿਆ ਹੈ ਨਾ ਕਿ ਨਹੀਂ ਭਾਈ, ਇਹ ਤਾਂ ਲੋਕਤੰਤਰ ਦਾ ਔਰ ਇਹ ਵੀ ਕਿਹਾ ਉਹਨਾਂ ਨੇ ਕਿ ਜਦੋਂ ਦਾ ਕਿਸਾਨੀ ਅੰਦੋਲਨ ਰੁਕਿਆ ਉਸ ਤੋਂ ਬਾਅਦ ਬੇਦਬੀ ਦੀਆਂ ਘਟਨਾਵਾਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਗਈਆਂ, ਤੁਹਾਡਾ ਕੀ ਇਹਦੇ ਵਾਲੇ ਕਾਲ? ਵੇਖੋ ਮੇਰੀ ਗੱਲ ਸਿੰਪਲ ਜੀ ਹੈ, ਮੈਂ ਤਾਂ ਸਿੰਪਲ ਕਹਿੰਦਾ ਕਿ ਕਿਸੇ ਵੀ ਚੀਜ਼ ਨੂੰ ਰੋਕਣ ਵਾਸਤੇ ਸਜ਼ਾ ਵੱਡੀ ਚਾਹੀਦੀ ਹੈ। ਸਿੰਗਾਪੁਰ 'ਚ ਅੱਜ ਵੀ ਕਦੇ ਕੋਈ ਪੁੜੀ ਨਹੀਂ ਵਿਕਦੀ, ਕਿਉਂ ਨਹੀਂ ਵਿਕਦੀ? ਕਿਉਂਕਿ ਜਿਹੜਾ ਬੰਦਾ ਥੋੜ੍ਹੇ ਜਿਹੇ ਵੀ ਜੁਰਮ ਨਾਲ ਫੜਿਆ ਗਿਆ ਉਹ ਆਪਣੇ ਪਰਿਵਾਰ ਨੂੰ ਦੁਬਾਰਾ ਦੇਖਦਾ ਨਹੀਂ, ਉਹਨੂੰ ਮਰਨ ਵੀ ਨਹੀਂ ਦਿੰਦੇ, ਤਿਲ ਤਿਲ ਕਰਕੇ ਮਾਰਦੇ, ਐਸੀ ਖੌਫਨਾਕ ਸਜ਼ਾ ਹੈ ਭਾਈ। ਬੇਅਦਬੀ ਮੈਨੂੰ ਸੋਚ ਕੇ ਦੇਖੋ, ਚਾਹੇ ਕੁਰਾਨ ਸ਼ਰੀਫ ਦੀ ਹੋਵੇ, ਚਾਹੇ ਭਗਵਤ ਗੀਤਾ ਜੀ ਦੀ ਹੋਵੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਵੇ, ਚਾਹੇ ਉਹ ਕਿਸੇ ਚਰਚ ਦੇ ਵਿੱਚ ਹੋਵੇ, ਪਰਮਾਤਮਾ ਅਗਰ ਇੱਕ ਹੈ ਤਾਂ ਫਿਰ ਭਾਈ ਸਭ ਤੋਂ ਵੱਡੀ ਜਿਹੜੀ ਕੌਨਸਟੀਟਿਊਸ਼ਨ ਦੀ ਸਜ਼ਾ ਹੈ ਉਹਨੂੰ ਮਿਲਣੀ ਚਾਹੀਦੀ ਹੈ ਨਾ। ਅਤੇ ਪਿਛਲੇ 6 ਸਾਲ ਦੇ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਦਾ ਨਾਂ ਆਉਂਦਾ ਨਾ, ਅਫਸਰਾਂ ਸਮੇਤ ਮਿਊਂਸਪੈਲਿਟੀ ਦੇ ਸਾਂਢਾ ਵਾਂਗ ਫਿਰਦੇ ਆ, ਅਤੇ ਜੇ ਸਿਸਟਮ ਨੇ ਰਲ ਮਿਲ ਕੇ ਉਹਨਾਂ ਨੂੰ ਪ੍ਰੋਟੈਕਸ਼ਨ ਹੀ ਦੇਣੀ ਹੈ ਅਤੇ ਫਿਰ ਜਨਤਾ ਆਪਣੇ ਹੱਥ 'ਚ ਲੈ ਰਹੀ ਹੈ, ਉਹਨਾਂ ਦੀ ਬੇਭਰੋਸਗੀ ਹੈ ਸਿਸਟਮ ਤੋਂ। ਬਟ ਉਹ ਕਹਿ ਰਹੇ, ਸਿੱਧੂ ਸਾਹਿਬ ਇਹ ਕਹਿ ਰਹੇ ਨੇ ਕਾਂਗਰਸ ਦੇ ਸੱਜਣ ਕੁਮਾਰ ਉਹਨਾਂ ਨੂੰ ਕਿੰਨੀ ਕੁ ਸਜ਼ਾ। ਮੈਂ ਕੀ ਆਨਾ ਕਿ ਮੈਂ ਕਹਿੰਦਾ ਕੋਈ ਹੋਵੇ ਇੱਥੇ, ਨਾ ਕਾਂਗਰਸ ਦਾ ਸਵਾਲ ਹੈ, ਨਾ BJP ਦਾ ਸਵਾਲ ਹੈ, ਨਾ ਕਿਸੇ ਪਾਰਟੀ ਦਾ ਸਵਾਲ ਹੈ, ਇੱਥੇ ਸਵਾਲ ਧਰਮ ਦਾ ਹੈ। ਗੁਰੂ ਸਾਹਿਬਾਨਾਂ ਨੇ ਸਾਨੂੰ ਇੱਕ ਸੇਧ ਦਿੱਤੀ ਹੈ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ। ਅਤੇ ਮੀਰੀ ਪੀਰੀ ਦੇ ਝੰਡਿਆਂ 'ਚੋਂ ਦੇਖ ਲਓ ਉੱਚਾ ਝੰਡਾ ਕਿਹੜਾ ਹੈ, ਧਰਮ ਦਾ ਝੰਡਾ। ਅਤੇ ਫਿਰ ਉਸ ਰਾਜ ਦਾ ਕੀ ਕਰਨਾ ਜਿਹੜਾ ਧਰਮ ਨੂੰ ਸੁਰੱਖਿਆ ਨਾ ਦੇ ਸਕੇ, ਧਰਮ ਨੂੰ ਪ੍ਰੋਟੈਕਟ ਨਾ ਕਰ ਸਕੇ, ਧਰਮ ਨੂੰ ਨਿਆਂ ਨਾ ਦੇ ਸਕੇ? ਦੱਸੋ ਉਸ ਰਾਜ ਤੋਂ ਕੀ ਕਰਾਉਣਾ? ਕਈ ਜਾਣ, ਜੋ ਮਰਜ਼ੀ ਕਈ ਜਾਣ, ਮੈਨੂੰ ਕਿਸੇ ਨੇ ਕਿਸੇ ਦੇ ਮੂੰਹ ਤੇ ਦੇਖ ਲਈ ਵੇਖੋ। ਇੱਕੋ ਤਰੀਕੇ ਕੌਨਫੀਡੈਂਸ 'ਚ ਲੈ ਸਕਦੇ ਆ, ਮੈਂ ਕਿਸੇ ਨੂੰ ਝੂਠ ਨਹੀਂ ਬੋਲਦਾ, ਮੇਰੇ ਘਰ ਵੀ ਆ ਕੇ ਬਾਹਰ ਬਹਿੰਦੇ, ਮੈਂ ਉਹਨਾਂ ਨਾਲ ਖੜਦਾ ਅਤੇ ਉਹਨਾਂ ਨੂੰ ਕਹਿੰਦਾ ਕਿ ਜਦ ਤੱਕ ਇਹ ਮਾਫੀਆ ਮੁੱਕਦਾ ਨਹੀਂ, ਜੋ ਸਟੇਟ ਦੇ ਖਜ਼ਾਨੇ 'ਚ ਪੈਸੇ ਆਉਣੇ ਚਾਹੀਦੇ ਸੀਗੇ ਉਹ ਸਟੇਟ ਦੇ ਖਜ਼ਾਨੇ 'ਚ ਆਉਂਦੇ ਨਹੀਂ, ਉੱਥੋਂ ਡਬਲ ਹੁੰਦੇ ਨਹੀਂ ਅਤੇ ਤੁਹਾਡੇ ਮਸਲੇ ਹੱਲ ਹੁੰਦੇ ਨਹੀਂ। ਇਹ ਜਿੰਨਾ ਸਟੇਟ ਦੇ ਖਜ਼ਾਨੇ 'ਚ ਪੈਸਾ ਆਉਣਾ ਨਿੱਜੀ ਜੇਬਾਂ ਜਾਂਦਾ ਅਤੇ ਅਸੀਂ ਕਰਜ਼ਾ ਲੈ ਕੇ ਕਰਜ਼ਾ ਮੋੜ ਰਹੇ ਹਾਂ, ਉੱਥੋਂ ਵੀ ਰਿਜਾਈਨ ਦੇ ਆਏ। ਨਹੀਂ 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 ਉਹਨੂੰ ਕੋਈ ਗਲਤ ਕਹਿ ਰਿਹਾ, ਉਹ 117 'ਚੋਂ 135 ਜਿੱਤੂਗਾ, ਤਾਂ ਹੀ ਗੱਪੀ ਹੈ। ਇਸ ਤੋਂ ਵੱਡਾ ਗੱਪੀ ਪੈਦਾ ਹੋਇਆ ਤਾਂ ਇੱਦਾਂ ਦੀ ਗੱਲ ਆ ਰਹੀ ਹੈ ਕਿ 8 ਕੈਬਨਿਟ ਮੰਤਰੀ ਪੰਜਾਬ ਸਰਕਾਰ ਦੇ ਜਿਹੜੇ ਨੇ BJP 'ਚ ਜਾ ਰਹੇ ਨੇ। ਦੇਖੋ ਸ਼ਰਲਾ ਕੌਣ ਦਾ ਪਿਓ ਬੈਠਾ ਇੱਥੇ, ਕੈਪਟਨ ਅਮਰਿੰਦਰ ਸਿੰਘ ਦੇ ਪੰਜਾਬ ਸਰਕਾਰ ਦੇ। ਨਹੀਂ ਨਹੀਂ ਸ਼ਰਲਾ ਕੌਣ ਦਾ ਬਾਪੂ ਬੈਠਾ, ਜਸੂਸ ਹੈ ਬਈ, ਕਿੱਡੀ ਵੱਡੀ ਇਨਫੋਰਮੇਸ਼ਨ ਹੈ, ਖਬਰ ਬਣਾਓ ਖਬਰ ਲੱਗਣ ਤੋਂ ਬਾਅਦ ਦੇਖਣਾ ਕੀ ਹੁੰਦਾ, ਪਰ ਰਿਪੋਰਟ ਲੱਗਣ ਤੋਂ ਪਹਿਲੇ ਜਾ ਰਹੇ ਨੇ। ਹਾਂਜੀ, ਰਿਪੋਰਟ ਲੱਗਣ ਤੋਂ ਪਹਿਲੇ ਜਾ ਰਹੇ ਨੇ। ਕੋਈ ਵੀ ਜਾਵੇ ਉਹਦੀ ਇੱਛਾ ਹੈ। ਕਾਂਗਰਸ ਨੂੰ ਨੁਕਸਾਨ ਨਹੀਂ ਹੋਏਗਾ? ਮੈਂ ਕਿਹਾ ਯਾਰ ਕਮਾਲ ਹੋ ਗਈ, ਕਾਂਗਰਸ ਨੂੰ ਕਹਿੰਦਾ ਨੁਕਸਾਨ ਵੀ, ਕਈ ਆਏ ਕਈ ਗਏ, ਕਾਂਗਰਸ ਤੇ ਖੜੀ ਹੈ, ਕਾਂਗਰਸ ਤੇ ਵਿਚਾਰਧਾਰਾ ਹੈ, ਤੁਸੀਂ ਉਸ ਵਿਚਾਰਧਾਰਾ ਨਾਲ ਹੋ ਤੇ ਤੁਸੀਂ ਕਾਂਗਰਸ ਦੇ ਨਾਲ ਹੋ। ਸੈਕੂਲਰ ਵਿਚਾਰਧਾਰਾ ਜਿਹੜੀ ਹੈ ਉਹ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ 70 ਸਾਲ ਦੀ, ਇਹ ਉਹ ਪਾਰਟੀ ਹੈ, ਇੱਕ ਵਿਚਾਰਧਾਰਾ, ਤੁਸੀਂ ਉਸ ਵਿਚਾਰਧਾਰਾ ਨਾਲ ਨਹੀਂ ਹੋ ਤਾਂ ਚਲੇ ਜਾਓ। ਬਈ ਮੈਂ ਕੁਛ ਨਹੀਂ ਕਰੂੰਗਾ, ਜੋ ਕਰੂੰਗਾ ਕਾਨੂੰਨ ਕਰੂੰਗਾ। ਅਸੀਂ ਤੇ ਮੰਗ ਪੰਜਾਬ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਹਾਂ, ਜਿਹੜੀ ਸੱਚੀ ਗੱਲ ਹੈ ਉਹਦੀ ਮੰਗ ਕਰ, ਇੰਨੀ ਗੱਲ ਹੈ। ਪੰਜਾਬ ਦੇ ਲੋਕਾਂ ਦੀ ਮੰਗ ਅੱਜ ਦੀ ਥੋੜ੍ਹਾ ਨਾ, 6 ਸਾਲ ਦੇ ਉਡੀਕਦੇ ਆ ਕਿ ਦੋਸ਼ੀਆਂ ਨੂੰ ਸਜ਼ਾ ਦਿਓ, ਅਸਲੀ ਸੱਚੇ ਦੋਸ਼ੀਆਂ ਨੂੰ ਸਜ਼ਾ ਦਿਓ, ਠੀਕ ਹੈ ਕਿ ਨਹੀਂ? ਅਤੇ ਇਹ ਜਾਇਜ਼ ਮੰਗ ਹੈ, ਪਰ ਇਹਦੇ 'ਤੇ ਰਾਜਨੀਤੀ ਹੁੰਦੀ ਰਹੀ ਹੈ, ਇਹਦੇ 'ਤੇ ਪੱਖਪਾਤ ਹੁੰਦਾ ਰਿਹਾ, ਇਹਦੇ 'ਤੇ ਇਹ ਮਿਲ ਜੁਲ ਕੇ ਰਲ ਮਿਲ ਕੇ ਕੱਪੜੇ ਪਾਏ ਗਏ ਆ ਅਤੇ ਸਜ਼ਾ ਵੀ ਪਈ ਹੈ। ਜਿਨ੍ਹਾਂ ਜਿਨ੍ਹਾਂ ਨੇ ਕੀਤਾ
ਉਹ ਰਹੇ ਨਹੀਂ ਦਰਵਾਜ਼ੇ ਬੰਦ ਕਰਦੇ ਕਿਸੇ ਹੋਰ ਨੂੰ ਆਪਦੇ ਲਈ ਹੋ ਗਏ ਦਰ ਦਰ ਠੋਕਰਾਂ ਖਾਂਦੇ ਫਿਰਦੇ ਕੁਲਵੀਰ ਜੀਰਾ ਨੇ ਕਿਹਾ ਜੇਕਰ ਉਹ ਸਹੀ ਨੇ ਤਾਂ ਸਰੈਂਡਰ ਕਿਉਂ ਨਹੀਂ ਕਰਦੇ ਵਿਕਰਮ ਜੀਤੀਆ ਤੁਸੀਂ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਹੋ ਭਾਈ ਮੈਂ ਕਿਸੇ ਦੀ ਗੱਲ ਨਾਲ ਵੀ ਸਹਿਮਤ ਨਹੀਂ ਕਿਸੇ ਦੀ ਗੱਲ ਤੋਂ ਵੀ ਇਨਕਾਰ ਨਹੀਂ ਕਰਦਾ ਲੋਕਾਂ ਨੇ ਫੈਸਲੇ ਕਰਨੇ ਪਰ ਤੁਸੀਂ ਇਹ ਮੰਨਦੇ ਸਿਰ ਸਭ ਜਿਹੜਾ ਤੁਸੀਂ ਪ੍ਰੈਸ਼ਰ ਇੱਕ ਪਾਇਆ ਸੀ ਲਗਾਤਾਰ ਸਰਕਾਰ ਦੇ ਉੱਤੇ ਬਣਾਇਆ ਸੀ ਪਰ ਕੱਲ ਨੂੰ ਲੈ ਕੇ ਉਹ ਚੱਲਦਾ ਹੀ ਪਰ ਕਿਉਂ ਹੈ ਉਸ ਨੂੰ ਲੈ ਕੇ ਇਹ ਰਾਤ ਰਾਤ ਐਫ ਆਈ ਆਰ ਹੋ ਗਈ ਇਹ ਤਾਂ ਮੰਨਦੇ ਨਾ ਤੁਸੀਂ ਉਹਨਾਂ ਦਾ ਹੋਰ ਕੋਈ ਸਵਾਲ ਗੱਲ ਨਹੀਂ ਕੋਈ ਸਵਾਲ ਹੈ ਸੁਣ ਸਾਹਿਬ ਸਵਾਲ ਆ ਦੇ ਦਿਓ ਜੀ ਤੁਹਾਡੇ ਕੋਲ ਸਵਾਲ ਹੈ ਜਵਾਬ ਦੇ ਦਿਓ ਮੈਂ ਹੁਣ ਤੁਹਾਨੂੰ ਜਵਾਬ ਦੇ ਲੈ ਮੈਂ ਹੁਣ ਤੁਹਾਨੂੰ ਧੰਨਵਾਦ ਕਹਿ ਰਿਹਾ ਥੈਂਕ ਯੂ ਵੈਰੀ ਮੱਚ ਮੈਨੂੰ ਕੁੱਲੀ ਨਾਲ ਤਾਂ ਗੱਲ ਕਰ ਲੈਣ ਸਾਰਿਆਂ ਨਾਲ ਪੁੱਛ ਲਓ ਆਖਰੀ ਸਵਾਲ ਸਰ ਕੱਲ ਦੀ ਜਿਹੜੀ ਸਪੀਚ ਤੁਹਾਡੀ ਬਹੁਤ ਵਾਇਰਲ ਹੋ ਰਹੀ ਹੈ ਇਸ ਬਾਰੇ ਕਿਹਾ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਦੇ ਪ੍ਰੈਸ਼ਰ ਹੇਠ ਆ ਕੇ ਜਿਹੜੀ ਐਫ ਆਈ ਆਰ ਹਾਲਾਂਕਿ ਤੁਸੀਂ ਪਹਿਲਾਂ ਵੀ ਰਿਪੋਰਟ ਦਾ